वाहिगुरु जी, सतनाम श्री वाहिगुरु, गुरु गरीब निवास, गुरु ग्रंथ साहिब जीओ, गुरु ग्रंथ साहिब जीओ महाराज। मैं ताण दिबाण तू है मेरे स्वामी, मैं तुदे आगे अरदास, मैं होर थाऊ नहीं, मैं होर थाऊ नहीं, जिस पे करूं विनंती। मेरा दुख सुख तुझ ही पास, हर के जन सतगुर सतपुरखा, बिनो करो गुरपास, हम कीरे किरम सतगुर सरनाई, जाओ हमरी बिद होती मेरे सतगुरा, साबिद तुम हर जानो आपे, हम रुलते फिरते कोई बात ना पूछता, गुर सत गुर संग कीरे हम थापे, हम कीरे किरम सतगुर सरनाई, कर दया नाम परगास, मैं नहीं जानिया जी तेरा कीता, मैं नहीं जानिया जी तेरा कीता, मैं नहीं जानिया।
मैं मूर्ख की जान तेरे अंजो जानो कीता जातो नाही मैनो जोग की तोई मैं निर्गुण आने को गुण नाही आपे तरस पे होई तरस पया मैं नाम मत होई सतगुर सजन मिले नानक नाम लेता जीवा तन मन की है हरिया तेरा किसा जातो नहीं मैं मूर्ख की जानम तेरे अंशो जानम मैं मूर्ख की जाना साईं तो जानो बंद करके बिरती नू जोड़न दी कोशिश करो अंतर मुखता विच प्रविरत होवो नेत्र बंद कर लो चौंकड़े लाओ गज के बोलो
गूंज पवे साडे हिरदे विच सारे यतन करो सारे बोलो हाजरी लवाओ कोई वांझा ना रवे वाहेगुरु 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 Thank you.
गुरु वाहेगुरु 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 सारे जपो जी Huh?
ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਤ ਸੰਗਤ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਦੁਹਰਾਓ ਪਿਆਰ ਨਾਲ ਫਤਿਹ ਬੁਲਾਓ ਬੁਲੰਦ ਆਵਾਜ਼ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿਗੁਰੂ ਜੀ ਨੇ ਮਹਾਨ ਮਹਾਨ ਕਿਰਪਾ ਕੀਤੀ ਹੈ ਸਾਡੇ ਸਭ ਤੇ ਤਰਸ ਹੋ ਰਿਹਾ ਹੈ ਜੋ ਸੁਭਾਗਾ ਸਮਾਂ ਸੁਭਾਗੀਆਂ ਘੜੀਆਂ ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਜੁੜਨ ਦਾ ਇਹ ਸਮਾਂ ਮਿਲਿਆ ਕਈ ਵਾਰੀ ਕਹਿੰਦੇ ਹਾਂ ਕੀਮਤੀ ਸਮਾਂ ਛੱਡ ਕੇ ਆਏ ਹੋ ਪਰ ਨਹੀਂ ਅਸਲ ਵਿੱਚ ਸਮੇਂ ਦੀ ਕੀਮਤ ਹੀ ਹੁਣ ਪਾਈ ਹੈ ਬੇਕੀਮਤ ਹੀ ਲੰਘੇਗਾ ਸਮਾਂ ਸੁੱਤੇ ਪਏ ਹਾਂ ਟੀਵੀ ਵੇਖ ਰਹੇ ਹਾਂ
होर बड़ा कुछ है संसार विच मन नू लाउण वास्ते इनू रस भी बहुते पुठे पासे लग के आउंदा है। ओ समा सारा ही कीमती नहीं, असल विच असी अपने समय नू कीमती बनाउणा है। छड के आए ओ समा कीमती नहीं, इस समय की कीमत है कोई? ये लिखिया जा रहा है, इहदा कोई फल है? जिन्हें सुख रूप हो के एक ना एक दिन साड़ी झोली विच आन पैना है। सतगुरु जी दे घर विच लिखिया गया है, तेरे चंगे कर्मा रूपी खाते विच ए जमा कर लिया गया है, चंगा कर्म जमा हो गया है, इहदा फल अवश्य गुरु साहब जी ने झोली च पा देना। मन हाली किरसाणी करनी शर्म पानी तन खेत, नाम बीज संतोख सुहागा रख गरीबी वेस। तन रूपी खेत विच कर्म रूपी बीज जेड़ा पाउणा है, उस बोलन नाल शब्द विच बोलन नाल भी बीजिया जा रहा है, संगत विच चल के आउण नाल पैरां नाल भी बीजिया जा रहा है, अखां नाल सतगुरु जी दे दर्शन करने आ तां भी बीजिया जा रहा है, कन्नां नाल सुन रहे हां तां भी बीजिया जा रहा है, हाथ जोड़े ने सतगुरु अगे तां भी बीजिया जा रहा है, कोई भांडे मांजने आ, कोई लंगर च सेवा करने आ, प्रशादे बनाउण वरताउण दी सेवा, ये सब बीजिया जांदा है। ते ये साडा सतगुरु जी ने खजाना जमा कर लेना, ये नहीं पता कदों साडी झोली विच उहदा फल आण पैणा। सो चंगे कर्मां दा फल सुख रूप हो के सामने आउंदा है, ते माड़े कर्मां दा फल दुख रूप हो के आउंदा है। फल चंगा भी मिलना है, माड़ा भी मिलना। जे अज संगत विच बैठे आ इहदा फल जरूर मिलेगा, जे कल नूं मुर्गा खाणा ते उहदा फल भी जरूर मिलेगा। हर एक कर्म दा फल मिलदा है। दुखी क्यों ज्यादा हां? क्योंकि कर्म बहुते माड़े ही कीते ने। सुख लैण वाले बीज थोड़े बीज ने आ, इसे करके दुखी ज्यादा रहिंदे आ। महीने बाद गुरुद्वारे जाने आ जी, हफ्ते बाद मत्था टेकण जाने आ जी, महीने बाद जाण वाला जेड़ा है पूरे आनंद विच कदे महीने बाद ही हुंदा है, नहीं ते दुख घेरी रखदे ने। हर समय परेशानियां विच रहिंदे आ, टेंशनां विच घिरे रहिंदे आ। साध संगत, मन दी शांति, पीस ऑफ माइंड, मन दा सुख साध संगत जीओ। संगत विच आके चंगे रूप कर्मां रूपी खजाने नू जमा करे तो बिना प्राप्त नहीं हो सकता। मन दा सुख सतगुरु जी दे चरणां विच आके मिलदा है। इस करके वध तो वध समा संगत विच बैठण दा यतन करना चाहीदा, सुनण दा यतन करना चाहीदा, श्रद्धा भावना नाल बैठ के बोलना भी चाहिए। जिदा की आवाज है, सुर बेसुर जिदा भी है, बोलना चाहिए, क्योंकि वह बीजिया जाता है, वह लेखे विच पै जाएगा। कोशिश जरूर करनी चाहिए है। संगत करद्या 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 फिर रंगत मन नूं चढ़ती जाती है। रंग लागत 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 है, पाओ भागत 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 है। जिमें जिमें संगत करांगे फिर सवारे जावांगे। गुरमुखो जेड़े संगत करन वाले हन, लखां विच बैठे वखरे सियाणे जांदे आ, उहनां दा पता लगदा है वी इह सतसंगी है। तुहाडे च जिन्ने संगत विच बहुता जा के बहिंदे ने, उहनां दी हजारां विच बैठियां दी पछाण आ रही है वी इह संगत करदा है। जिहड़ा कदी नहीं संगत विच बहिंदा उहदा वी पता लगदा है वी इहदी विरती नहीं जुड़ रही, इहदा मन नहीं जुड़ रिहा। ते जिहड़ा संगत करन वाला है ओनू भी तकीदा है भी गर्मी भावे बहुत पै रही है पर यह पूरा मन जोड़ के बैठा, क्योंकि ओनू आदत है, ओदा सुभा है, ओनू वेख के पता लगता है भी यह श्रद्धा नाल बैठा है, यह मन जोड़ के बैठा। इस करके जो संगत विच आउंदे रहीए फिर आपे जाच आ जाती है। संगत विच बैठी दा किदा, संगत विच आके किस तरह नमस्कार करी दी है, किस तरह सतगुरु जी के दर्शन करने ने, किवें असी सतगुरु का सत्कार करना है, गुरु साहब तो पहला नहीं जाना। इदां निक्कियां निक्कियां गल्लां सुनदियां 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 फिर जीवन एक दिन घड़िया जाता, सारा जीवन फिर सुरच हो जाता। गुरमुखो बेसुरी कोई भी चीज है ना वह खराब कर दी है। जिमें बेसुरा खाना खा लो पेट खराब हो जाएगा, बीमार हो जाओगे,
बेसुरा नहीं, लोड़ तो वध खाना खा लो, बेटाइमा खा लो, वो नुकसान करता है। बेसुरा खाना, बेसुरा कपड़ा पाया होवे, वो सोना नहीं लगता, वो नहीं फबदा। ते साथ संगत बेसुरी गड्डी चला लो तुसी, दो एकड़ नहीं, दो किले नहीं जानी, एक्सीडेंट हो जाएगा। बेसुरी ते कोई भी चीज चंगी नहीं लगती। साडा सारा जीवन ही बेसुरा होया पिया, ना अखां सुर विच ने, जे सतगुरु दे दर्शन करन अखां, संगत दे दर्शन करन, बाणी दे दर्शन करन रोज, फिर ते अखां सुर विच ने, ते जे अखां माड़ा वेख दियां ने फिर बेसुरियां ने। सारा सारा दिन टीवी वेख दियां ने बेसुरियां ने। कन बाणी सुनदे ने ते सुर विच ने, जे होर बड़े नाटक बड़ा कुछ गीत वगैरह सुनदे ने ते कन बेसुरे ने। जीव चंगा बोलदी है ते सुर विच है, जे जीव तो सारा दिन भैड़ा ही बोलते रहिंदे आ, गालां ही कढ़दे रहिंदे आ, ते ए जीव बेसुरी है। ते साडा ते सारा जीवन ही बेसुरा होया पिया है। जिधर वेखने आ नाखां सुर विच ने, अखां भी गलत पासे वेखी जांदियां, कन्न भी माड़ा सुन के खुश हुंदे ने। जीव तो वाहिगुरु कहिए भी ना, भी गज के आखो सतनाम श्री वाहे, फिर भी थोड़े ही बोले ने, बाकी तो चुप करके बैठे ने, मूंह सीते हुए ने सब ने। थले बैठिया दी छड्डो, स्टेज वाले ही नहीं बोले आखो सतनाम। अदोक बोले सी, बाकिया ने हुण बोलिया। ते कुदरती खेड इदां दी है, ये समा ही इदां दा, कलयुग दा पहरा है। इस करके अज दे समय विच गुरमत वाले पासे, चंगे पासे अपने मन नूं लाउणा, ये बड़ा कठन है। ते इको वी ने संगत विच बैठे होणगे, उहनां दे अंदर वाहिगुरु वाहिगुरु चली हुई जांदा, रुकदा ही नहीं। एक लय चल रही, एक धुन चल रही, अंदर एक रस बनिया होया, एक आनंद, एक खेड़ा बनिया होया। बैठे ने गर्मी विच भी ने अपना चौंकड़ा लाया होएगा, किते ना किते अपने अंदर चलता रहेगा, वाहिगुरु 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 अंदर चलता रहेगा। हुण इस अवस्था तक एक ते कहिंदे आ, कह के भी बुलाइए ते बोलता नहीं वाहिगुरु, एक ओ आ जिहड़ा अपने आप ही चली जा रहा, एक किड्डी वड्डी अवस्था है। एक ओ आ जिहड़ा दाखला ही नहीं लिया जिन्ने, एक ओ आ जिहड़ा शिखर अपड़िया होया, जिहदे समाई हो गई है, समा गया, जिहड़ा मिल गया, एक मिकता हो गई है। रंचक मात्र भी भेद नहीं रहा, फर्क नहीं रहा, वह भी है। हुण इस अवस्था तो उस अवस्था तक जाण लई एक बिल्कुल जिहड़ा पढ़िया नहीं उहनू पीएचडी करन वास्ते 18-20 साल का समा लगेगा। बहुता मेहनती होएगा तो फिर 16 साल ला लेगा, दो दो क्लासा भी कर जाए, पर यह तो समा नीयत है। मेहनत करने वाला पढ़ने वाला पास हो जाता है। रूहानियत की पढ़ाई भी जेड़ा गुरमुख पढ़ता है ना, गुरमुख जरूरी नहीं कि उन्हें 16-18 साल लगन गए, कई 40-40 साल भी लग गए हैं, अजे तक लैब चली नहीं अंदर, अजे तक धुन चली नहीं। ते कई रंगे हुए इदां दे भी है जेडे साध संगत कुछ महीनिया विच ही जिन्हां ते कृपा हो जाती है। साध कै संग नहीं किस काल, दर्शन भेटत होत निहाल। कईआं ते एडी छेती कृपा हो जाती है कि थोड़े समय दे विच ही जिन्हों तरसदे ने कई सिमरन वाले, उन्हां दी अवस्था बन जाती है। कईआं ने ना पिछले जन्मां च सिमरन बड़ा कीता हुंदा, कईआं ने बहुत जप तप कीता हुंदा, किते पहाड़ां च बह के, किते सरोवरां दे कंढ्यां पाणी दे कंढ्यां ते बह के, किसे दा पिछले जन्मां दा इन्ना जप तप हुंदा है, उह ते जदों 2-4-6 महीने ही लाउंदा ते अंदरली लै चल पैंदी है। उह अंदर जिहड़ा चलिया सी, कृपा होई सी ना, आत्मा ते उही है, शरीर बदलिया है, उह आत्मक रस जिहड़ा पिछले जन्म विच सी उह फिर आउण लग पैंदा है। कईआं ते बड़ी छेती कृपा हुंदी है ते कईआं दा मन इन्ना मैला है, उहनूं मैल नूं धोण वास्ते बड़ा समां लग जांदा, उहनां नूं बहुत मेहनत करनी पैंदी है। बड़ा मन नूं जिवें ज्यादा कपड़ा मैला होवे, उहनूं रगड़ रगड़ के धोंदियां ने माईआं,
कई बार एक बारी धोता दो दूजी तीजी बारी भी ला ला के दाग नू धोना पैंदा है। कई एडे दाग साडे मन नू भैड़े लगे आ इहनू बहुत रगड़ना पैणा बहुत। ते सिमरन करन वाले कहिंदे ने खंडा खड़काउणा सवेरे कई जिहड़ा जिद्दां हुण आपां इत्थे सिमरन करदे सी ना सारे गज के उच्ची उच्ची बोल के इहनू कहिंदे ने अंदर खंडा खड़कदा सिमरन दा। इदां जे रोज़ सिमरन करने सारी संगत विच रल के यह मोले धार वरखा होंदी है मोले धार माड़िया माड़िया कणिया आपां कल्ले बह के वाहिगुरु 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 ठीक है चंगा है वह भी एक अवस्था है पर जदों संगत विच करिए ना रल के जदों मोले धार मीह आ जाए फिर सारा कुछ ही रोड़ के लै जांदा एकदम जो भी सफाई ही कर दिंदा सारी संगत विच जदों इदां जुड़ के आपां वाहिगुरु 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 जपने आ ना गुरमुखो ਇਹਦੇ ਨਾਲ ਬਹੁਤ ਛੇਤੀ ਕਿਰਪਾ ਹੁੰਦੀ ਹੈ। ਸਿਮਰਨ ਕਰਨ ਵਾਲਾ ਜਿਹੜਾ ਸਾਲ 'ਚ ਮਿਹਨਤ ਕਰਦਾ ਹੈ ਇਹ ਨਹੀਂ ਪਤਾ ਇੱਦਾਂ ਗੱਜ ਕੇ ਸਿਮਰਨ ਕਰਨ ਲੱਗੀਏ ਤੇ ਤਿੰਨ ਕੁ ਦਿਨਾਂ ਵਿੱਚ ਹੀ ਉਨੀ ਕਿਰਪਾ ਹੋ ਜਾਏ। ਬਹੁਤ ਅੰਦਰ ਇਹਦੇ ਨਾਲ ਖੰਡਾ ਖੜਕਦਾ ਅੰਦਰ ਇੱਕ ਪ੍ਰਾਪਤੀ ਹੁੰਦੀ ਹੈ ਇੱਕ ਗੂੰਜ ਪੈਂਦੀ ਹੈ ਇਹਦੇ 'ਚ ਬਹੁਤ ਰਸ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਯਤਨ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹੌਲੀ ਹੌਲੀ ਸਿਮਰਨ ਵਾਲੇ ਪਾਸੇ ਆਪਣੇ ਆਪ ਨੂੰ ਪ੍ਰੇਰਿਤ ਕਰੀਏ ਸਤਿਗੁਰੂ ਦੀ ਬਾਣੀ ਦੁਆਰਾ ਤੇ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਸੰਗਤ ਵਿੱਚ ਆਉਂਦਿਆਂ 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 ਫਿਰ ਰੰਗਤ ਚੜ੍ਹ ਜਾਣੀ ਹੈ। ਜਿਹੜਾ ਹੁਣ ਕਹਿ ਕੇ ਵੀ ਬੁਲਾਈਏ ਬੁਲਾਈਆਂ ਬੁਲਾਇਆਂ ਤੇ ਵੀ ਵਾਹਿਗੁਰੂ ਨਹੀਂ ਕਹਿੰਦਾ ਫਿਰ ਇੱਕ ਦਿਨ ਅਵਸਥਾ ਆਏਗੀ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਹਰ ਧਿਆਵੇ ਗੁਰਮੁਖ ਪਿਆਰੇ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਦਾ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਦਾ ਬੋਲੋ ਹਰ ਧਿਆਵੇ ਗੁਰਮੁਖ ਪਿਆਰੇ ਦਾ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਦਾ ਰੋਮ ਰੋਮ ਹਰ ਧਿਆਵੇ ਗੁਰਮੁਖ ਪਿਆਰੇ ਦਾ ਗੁਰਮੁਖ ਜਿਹੜੇ ਨੇ ਉਹ ਤੇ ਰੋਮ ਰੋਮ ਕਰਕੇ ਵਾਹਿਗੁਰੂ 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 ਜਪਣ ਲੱਗ ਪੈਂਦੇ ਆ। ਕਿਰਪਾ ਹੋ ਜਾਏ ਜੇ ਛੇਤੀ ਪਿਛਲੇ ਕਰਮ ਆਪ ਜੀ ਸੁਣ ਰਹੇ ਸੋ ਨਾ ਮੇਰੇ ਤੋਂ ਪਹਿਲਾਂ ਕਿ ਅੱਠਵੇਂ ਗੁਰੂ ਨਾਨਕ ਬਾਲਾ ਪ੍ਰੀਤਮ ਧੰਨ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਉਹਨਾਂ ਦੀ ਸਰੀਰਕ ਉਮਰ ਭਾਵੇਂ ਬੜੀ ਛੋਟੀ ਸੀ
8 साल तो छोटी अवस्था सी उस वेले जदों छज्जू चीवर नूं महाराज ने ज्ञान कराया। आप जी सुन रहे सो कि महाराज पजोखरा साहब की धरती ते गए ते हंकारी पंडित आखण लगा ना की है सिख कहिंदे श्री हर कृष्ण कहिंदे ओह ते कल्ले कृष्ण द्वापर युग दे साडे भगवान ਇਹ ਹਰ ਕ੍ਰਿਸ਼ਨ ਵੀ ਲਾ ਲਿਆ ਨਾਲ ਇਹ ਕਿੱਥੋਂ ਬਣ ਗਿਆ ਹਰ ਕ੍ਰਿਸ਼ਨ ਕਹਿਣ ਲੱਗੇ ਸਾਡੇ ਸਤਿਗੁਰੂ ਨੇ ਗੁਰਗੱਦੀ ਤੇ ਬੈਠੇ ਨੇ ਲੱਖਾਂ ਸੰਗਤਾਂ ਇਹਨਾਂ ਨੂੰ ਨਮਸਕਾਰਾਂ ਕਰਦੀਆਂ ਸਭ ਦੀਆਂ ਝੋਲੀਆਂ ਭਰਦੇ ਜਦੋਂ ਉਹਨੇ ਮਹਾਰਾਜ ਵੱਲ ਤੱਕਿਆ ਦੂਰੋਂ ਹੀ ਕਹਿੰਦਾ ਨਿੱਕਾ ਜਿਹਾ ਬੱਚਾ ਇੱਡੀ ਉਮਰ ਦਾ ਇਹ ਕਿੱਦਾਂ ਗੁਰੂ ਹੋ ਸਕਦਾ ਇੰਨੀ ਉਮਰ ਵਿੱਚ ਇਹਨੇ ਗਿਆਨ ਕਿੱਥੋਂ ਪ੍ਰਾਪਤ ਕਰ ਲਿਆ ਭਗਤੀ ਕਦੋਂ ਕਰ ਲਈ ਵਿਦਿਆ ਕਦੋਂ ਪੜ੍ਹ ਲਈ ਇਹ ਕਿਸੇ ਦਾ ਸ਼ੰਕਾ ਕੀ ਨਿਮਿਤ ਕਰੇਗਾ ਸ਼ੰਕਾ ਨਿਵਿਰਤ ਕੀ ਕਰੇਗਾ ਕੀ ਇਹ ਕਿਸੇ ਤੇ ਕਿਸੇ ਨੂੰ ਗਿਆਨ ਕਰਾ ਦੇਵੇਗਾ ਉਹਨੇ ਏਦਾਂ ਸ਼ੰਕਾ ਕੀਤਾ ਓਏ ਪੰਡਿਤਾ ਇਹ ਨਾ ਬੋਲ ਇਹ ਸਾਡੇ ਸੱਚੇ ਪਾਤਸ਼ਾਹ ਨੇ ਰੂਪ ਹੀ ਬਦਲਿਆ ਹੈ ਸਰੀਰ ਹੀ ਬਦਲਿਆ ਹੈ ਜੋਤ ਉਹੀ ਹੈ ਉਹ ਆਖਣ ਲੱਗਾ ਮੈਂ ਨਹੀਂ ਮੰਨਦਾ ਕਹਿਣ ਲੱਗੇ ਆ ਜਾ ਫਿਰ ਚੱਲੀਏ ਸਾਹਮਣੇ ਸਤਿਗੁਰਾਂ ਕੋਲ ਚੱਲਿਆ ਗਿਆ ਇਕਾਗਰਤਾ ਬਖਸ਼ੋ ਬਾਹਰ ਖਲੋ ਗਿਆ ਮੈਂ ਪਹਿਰੇਦਾਰਾਂ ਨੂੰ ਅਰਜ਼ ਕਰਾਂਗਾ ਕਿ ਟਾਈਮ ਕਾਫੀ ਹੋ ਗਿਆ ਤੇ ਹੁਣ ਤੋਂ ਥੋੜੇ ਸਮੇਂ ਬਾਅਦ 5 ਕੁ ਮਿੰਟ ਬਾਅਦ ਸੰਗਤ ਰਸਤਾ ਬੰਦ ਕਰ ਦਿਓ ਜਿਹੜੇ ਰਹਿ ਜਾਣਗੇ ਆਪਾਂ ਉਹਨਾਂ ਨੂੰ ਦੁਬਾਰਾ ਫਿਰ ਆਵਾਜ਼ ਮਾਰ ਕੇ ਮੱਥਾ ਟਿਕਾਵਾਂਗੇ ਮੈਂ ਤਾਂ ਇਹ ਬੇਨਤੀ ਕੀਤੀ ਹੈ ਕਿ ਇਕਾਗਰਤਾ ਬਣੇ ਕਿਉਂਕਿ ਜਦੋਂ ਨਮਸਕਾਰ ਸੰਗਤ ਕਰਦੀ ਰਹਿੰਦੀ ਹੈ ਤੇ ਸਾਰੇ ਫਿਰ ਕਈ ਉਧਰ ਨੂੰ ਵੇਖਦੇ ਰਹਿੰਦੇ ਕੌਣ ਆਇਆ ਕਿਹੜਾ ਆਇਆ ਕਿਹੜੇ ਪਿੰਡ ਦਾ ਫਿਰ ਓਨੀ ਇਕਾਗਰਤਾ ਨਹੀਂ ਬਣਦੀ ਜਦੋਂ ਸਾਰੀ ਸੰਗਤ ਟਕਾਰ ਨਾਲ ਬੈਠ ਜਾਏ ਫਿਰ ਰਸ ਜ਼ਿਆਦਾ ਬਣਦਾ ਫਿਰ ਪੂਰਾ ਮਨ ਜੁੜਦਾ ਤੇ ਜਿਵੇਂ ਜਿਵੇਂ ਇਤਿਹਾਸ ਚੱਲਦਾ ਉਵੇਂ ਉਵੇਂ ਨਕਸ਼ਾ ਵੀ ਹੈ ਸਾਡੇ ਸਾਹਮਣੇ ਆਉਂਦਾ ਵੇਖੋ ਜਦੋਂ ਆਪਾਂ ਕਹਿੰਦੇ ਨਾ ਮਹਾਰਾਜ ਬੈਠੇ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਕਿਸੇ ਨੇ ਮਹਾਰਾਜ ਨੂੰ ਲੈ ਆਉਣਾ ਉਸੇ ਵੇਲੇ ਸੂਰਤ ਬਣਾ ਲੈਣੀ ਹੈ ਚਿਹਰਾ ਬਣਾ ਲੈਣਾ ਦਿਮਾਗ ਅੰਦਰ ਵੀ ਏਦਾਂ ਬੈਠੇ ਹੋਣ ਏਦਾਂ ਤਖ਼ਤ ਲੱਗਾ ਹੋ ਕਿਸੇ ਨੇ ਕਿੱਦਾਂ ਦਾ ਚਿਹਰਾ ਬਣਾ ਲੈਣਾ ਆਪਣੀ ਆਪਣੀ ਚਿਤਵਨੀ ਹੈ ਨਾ ਆਪਣੀ ਆਪਣੀ ਸੋਚ ਹਰ ਇੱਕ ਬੰਦੇ ਨੇ ਆਪਣੇ ਸੋਚ ਮੁਤਾਬਕ ਉਹਨਾਂ ਨੂੰ ਸਾਹਮਣੇ ਲੈ ਆਉਣਾ ਇਸ ਕਰਕੇ ਇਹਨੂੰ ਕਹਿੰਦੇ ਨੇ ਸੁਰਤ ਦਰਸ਼ਨ ਸੁਰਤ ਮਹਾਰਾਜ ਦੇ ਚਰਨਾਂ 'ਚ ਚਲੀ ਜਾਏ ਬੈਠੇ ਇੱਥੇ ਹੋਈਏ ਸੁਰਤ ਕਰਕੇ ਇੱਦਾਂ ਲੱਗੇ ਵੀ ਸਾਹਮਣੇ ਹੀ ਨੇ ਸਾਡੇ ਇਸ ਕਰਕੇ ਅਰਜ਼ ਹੈ ਕਿ ਇਕਾਗਰਤਾ ਬੜੀ ਲਾਜ਼ਮੀ ਟਾਈਮ ਕਾਫੀ ਹੋ ਗਿਆ 10 ਵੱਜ ਚੁੱਕੇ ਨੇ 9 ਵਜੇ ਮੇਰਾ ਖਿਆਲ ਆਪਾਂ ਸ਼ੁਰੂ ਕੀਤਾ ਹੈ ਘੰਟਾ ਤੇ ਲੰਘ ਵੀ ਗਿਆ ਹੈ ਟਾਈਮ ਥੋੜਾ ਰਹਿ ਗਿਆ ਹੈ ਤਾਂ ਕਰਕੇ ਫਿਰ ਅਰਜ਼ ਕਰਾਂਗਾ ਕਿ ਥੋੜੀ ਸ਼ਾਂਤੀ ਬਣਾਓ ਬਾਅਦ 'ਚ ਆਵਾਜ਼ ਮਾਰਨੇ ਆ ਸਾਰਿਆਂ ਨੂੰ ਮੱਥਾ ਟਿਕਾ ਦੇਵਾਂਗੇ ਅੱਧ ਵਿਚਾਲੇ ਸੇਵਾਦਾਰ ਰਸਤਾ ਬੰਦ ਕਰ ਲੈਣ ਔਰ ਬਿਠਾਓ ਰਾਹ ਵਿੱਚ ਇੱਕ ਵਾਰੀ ਦੂਰੋਂ ਮੱਥਾ ਟਿਕਾਓ ਇੱਕ ਵਾਰੀ ਨੇੜੇ ਮੱਥਾ ਟਿਕਾਵਾਂਗੇ ਹੁਣ ਧਿਆਨ ਦੇ ਪੰਡਿਤ ਜੀ ਚਲੋ ਫਿਰ ਆਓ ਲੈ ਆਏ ਬਾਹਰ ਖਿਲਾ ਰਿਹਾ ਉਹਨੂੰ ਪਹਿਲਾਂ ਸਿੱਖ ਆਏ ਮਹਾਰਾਜ ਕੋ ਸੱਚੇ ਪਾਤਸ਼ਾਹ ਆ ਵੇਖੋ ਆਇਆ ਪੰਡਿਤ ਬੜਾ ਹੰਕਾਰੀ ਹੈ ਬੜਾ ਕੜਵਾਲਾ ਹੈ ਮਹਾਰਾਜ ਪਤਾ ਨਹੀਂ ਕੀ ਪੜ੍ਹੇ ਨੇ ਗ੍ਰੰਥ ਇਹਨੇ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ ਪੰਚ ਜਨਾ ਸਿਓ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਧੇ ਪਿਆਰੇ ਇਨ ਵਿਦ ਮਿਲਣ ਨਾ ਜਾਈ ਬੈ ਕੀਏ ਕਰਮ ਅਨੇਕ ਹਾਰ ਪਰਿਓ ਸਵਾਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ ਸੱਚੇ ਪਾਤਸ਼ਾਹ ਵਿਵੇਕ ਬੁੱਧੀ ਬਖਸ਼ੋ ਗਿਆਨ ਬਖਸ਼ੋ ਸੂਝ ਬੂਝ ਬਖਸ਼ੋ ਪਾਠ ਪੜ੍ਹੇ ਸੀ ਗਿਆਨ ਹੋਏਗਾ ਵੇਦਾਂ ਦੀ ਵਿਚਾਰ ਕੀਤੀ ਸੀ ਵੀ ਕੋਈ ਅੰਦਰ ਤਰੱਕੀ ਕਰਾਂਗੇ ਜੁੜਨ ਦੀ ਬਜਾਏ ਸਗੋਂ ਹੰਕਾਰੀ ਹੋ ਗਏ ਵੀ ਸਾਡੇ ਵਰਗਾ ਤੇ ਹੈ ਹੀ ਕੋਈ ਨਹੀਂ ਅੱਗੇ ਨਾਲੋਂ ਜ਼ਿਆਦਾ ਮਾਨ ਆ ਗਿਆ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਖਾਂ ਕੋਲ ਆਇਆ ਇੱਕ ਬੜਾ ਏਦਾਂ ਨਾ ਖਲੋਣ ਖਲੋਤਾ ਹੀ ਆਕੜ ਕੇ ਹੱਥ ਉਹਨੇ ਏਦਾਂ ਰੱਖੇ ਢਾਕਾਂ ਉੱਤੇ ਕਿਉਂਕਿ ਜਿਹੜਾ ਬੰਦਾ ਹੰਕਾਰੀ ਹੁੰਦਾ ਨਾ ਉਹਦੇ ਖਲੋਣ ਤੋਂ ਹੀ ਉਹਦਾ ਪਤਾ ਲੱਗ ਜਾਂਦਾ ਹੰਕਾਰੀ ਬੰਦੇ ਦੀ ਬੋਲ ਬਾਣੀ ਦੱਸ ਦਿੰਦੀ ਹੈ ਵੀ ਇਹਦੇ 'ਚ ਆਕੜ ਬੜੀ ਹੈ
ਤੇ ਉਹ ਖਲੋਣ ਦਾ ਹੀ ਉਹਦਾ ਢੰਗ ਹੋਰ ਤਰ੍ਹਾਂ ਦਾ ਮਹਾਂਪੁਰਖਾਂ ਕੋਲ ਖਲੋਤਾ ਕਦੇ ਹੱਥ ਸਿੱਧਾ ਕਰ ਲਿਆ ਕਰੇ ਕਦੇ ਇੱਦਾਂ ਢਾਕ ਤੇ ਹੱਥ ਰੱਖ ਲਿਆ ਕਰੇ ਤੇ ਮਹਾਂਪੁਰਸ਼ਾਂ ਕੋਲ ਖਲੋਤਾ ਕਹਿੰਦਾ ਬਾਬਾ ਜੀ ਮੈਂ ਪੜ੍ਹਨ ਆਇਆ ਹੁਣ ਉਹਨਾਂ ਕੋਲ ਬੜੇ ਵਿਦਿਆਰਥੀ ਜਾਂਦੇ ਸੀ ਬੱਚੇ ਜਾਂਦੇ ਸੀ ਅਸੀਂ ਜੀ ਵਿੱਦਿਆ ਪ੍ਰਾਪਤ ਕਰਨੀ ਤੇ ਮਹਾਂਪੁਰਖਾਂ ਦੇ ਨਾਲ ਨਾਲ ਹਜ਼ਾਰਾਂ ਸੈਂਕੜੇ ਸਿੰਘ ਹੋਣੇ ਤੇ ਉਹਨਾਂ ਨੇ ਜਿੱਥੇ ਗੁਰਮਤ ਦਾ ਪ੍ਰਚਾਰ ਕਰਨਾ ਥਾਂ ਥਾਂ ਤੇ ਮੋਰਚੇ ਲਾਉਣੇ ਪਰ ਬਾਣੀ ਦੀ ਸੰਥਿਆ ਰੋਜ਼ ਹੋਣੀ ਰੋਜ਼ ਕਥਾ ਸਿਖਾਉਣੀ ਗੁਰਬਾਣੀ ਦੇ ਅਰਥ ਸਿਖਾਉਣੇ ਬੜੇ ਵਿਦਿਆਰਥੀ ਟਕਸਾਲ ਦੇ ਚੜ੍ਹਦੀ ਕਲਾ ਵਾਲੇ ਇੱਕ ਤੋਂ ਇੱਕ ਰੰਗੇ ਹੋਏ ਹੋਏ ਨੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਬੜੇ ਵਿਦਿਆਰਥੀ ਪੜ੍ਹਾਏ ਮਹਾਂਪੁਰਖਾਂ ਤੇ ਉਹ ਆਖਣ ਲੱਗਾ ਜੀ ਮੈਂ ਪੜ੍ਹਨ ਆਇਆ ਬਾਬਾ ਜੀ ਆਪ ਜੀ ਕੋਲ ਮਹਾਂਪੁਰਖ ਆਖਣ ਲੱਗੇ ਅੱਗੇ ਪੜ੍ਹਿਆ ਹਾਂਜੀ ਹਾਂਜੀ ਪੜ੍ਹਿਆ ਮੈਂ ਪਹਿਲਾਂ ਮੈਟ੍ਰਿਕ ਕੀਤੀ ਹੈ ਪਲੱਸ ਟੂ ਕੀਤੀ ਹੈ ਫਿਰ ਮੈਂ ਗਿਆਨੀ ਵੀ ਕੀਤੀ ਹੈ ਨਾਲ ਬੜੇ ਆਕੜ ਚ ਬੋਲੇ ਮਹਾਂਪੁਰਖ ਕਹਿੰਦੇ ਪੜ੍ਹਾਵਾਂਗੇ ਤੇ ਤੈਨੂੰ ਜ਼ਰੂਰ ਕਹਿੰਦੇ ਫਿਰ ਦੱਸੋ ਪੜ੍ਹਾਓ ਕਹਿੰਦੇ ਪਹਿਲਾਂ ਤੇਰੀ ਆਹ ਗਿਆਨੀ ਕੱਢਣੀ ਪੈਣੀ ਜਿਹੜਾ ਤੂੰ ਗਿਆਨ ਕੋਲ ਲਈ ਫਿਰਦਾ ਨਾ ਇੰਨੀ ਆਕੜ ਇੰਨਾ ਹੰਕਾਰ ਗਿਆਨੀ ਕਰਨੀ ਮਾੜੀ ਗੱਲ ਨਹੀਂ ਗੁਰਮੁਖੋ ਵਿੱਦਿਆ ਪੜ੍ਹਨੀ ਮਾੜੀ ਗੱਲ ਨਹੀਂ ਪਰ ਉਹਦਾ ਮਾਣ ਕਰ ਲੈਣਾ ਮਾੜਾ ਹੁੰਦਾ ਕਈ ਬੰਦੇ ਚਾਰ ਅੱਖਰ ਪੜ੍ਹ ਕੇ ਕਹਿਣਗੇ ਸਾਰੀ ਦੁਨੀਆ ਹੀ ਅਨਪੜ੍ਹਾਂ ਦਾ ਟੋਲਾ ਜੀ ਇਹਨਾਂ ਨੂੰ ਕੀ ਪਤਾ ਮੂਰਖ ਲੋਕ ਤੁਰੇ ਫਿਰਦੇ ਨੇ ਸਾਰੇ ਏਦਾਂ ਕਹਿਣਗੇ ਪੜ੍ਹੋ ਜ਼ਰੂਰ ਪੜ੍ਹੋ ਪਰ ਸਵਾਦ ਤਾਂ ਹੈ ਕਦੇ ਜਪਜੀ ਸਾਹਿਬ ਵੀ ਪੜ੍ਹ ਕਦੇ ਪੋਥੀ ਸਾਹਿਬ ਵੀ ਖੋਲ੍ਹ ਕੇ ਪੜ੍ਹ ਵੀ ਤੂੰ ਐਮ ਏ ਕੀਤੀ ਹੈ ਕੀ ਕਰਾਂਗੇ ਤੇਰੀ ਐਮ ਏ ਕੀਤੀ ਨੂੰ ਕਦੇ ਸਤਿਗੁਰੂ ਦਾ ਇਤਿਹਾਸ ਤੇ ਪੜ੍ਹ ਕੇ ਵੇਖਿਆ ਹੀ ਨਾ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ ਵੱਧ ਤੋਂ ਵੱਧ ਐਜੂਕੇਸ਼ਨ ਲੈਣੀ ਚਾਹੀਦੀ ਹੈ ਬੜੇ ਬੜੇ ਲੋਕ ਪੜ੍ਹੇ ਲਿਖੇ ਹਨ ਪੜ੍ਹਾਈਆਂ ਕਰੋ ਜ਼ਰੂਰ ਕਰੋ ਵੱਡੀਆਂ ਵੱਡੀਆਂ ਡਿਗਰੀਆਂ ਕਰੋ ਪਰ ਨਾਲ ਨਾਲ ਗੁਰਮਤ ਦੀ ਪੜ੍ਹਾਈ ਪੜ੍ਹਨੀ ਵੀ ਲਾਜ਼ਮੀ ਹੈ ਗੁਰਮਤ ਦਾ ਤੇ ਤੈਨੂੰ ਊੜਾ ਏੜਾ ਨਹੀਂ ਆਉਂਦਾ ਤੇ ਉਹਦਾ ਜਿੰਨਾ ਮਰਜ਼ੀ ਪੜ੍ਹਿਆ ਫਿਰਦਾ ਉਹ ਨਹੀਂ ਗੱਲ ਬਣਦੀ ਪੜ੍ਹੋ ਜ਼ਰੂਰ ਪਰ ਉਹ ਪੜ੍ਹਾਈ ਵੀ ਪੜ੍ਹੋ ਜਿਹੜੀ ਅੱਗੇ ਜਾ ਕੇ ਕੰਮ ਆ ਜਾਏ ਧਰਮਰਾਜ ਨੇ ਨੀ ਪੁੱਛਣਾ ਤੇਰੀ ਐਮ ਏ ਦਾ ਸਰਟੀਫਿਕੇਟ ਨੀ ਵੇਖਣਾ ਉਹਨੇ ਵੀ ਤੂੰ ਡਿਗਰੀ ਕਿੱਥੋਂ ਲੈ ਕੇ ਆਇਆ ਕਿਹੜੇ ਕਾਲਜ ਚ ਪੜ੍ਹਿਆ ਉਹਨੇ ਤੇ ਵੇਖਣਾ ਹਿਸਾਬ ਕਿਤਾਬ ਵੀ ਕੀਤਾ ਕੀ ਆ ਸਵੇਰੇ ਜਾਂਦਾ ਸੈਂ ਨੌਕਰੀ ਜੋਬ ਤੇ ਜਾਂਦਾ ਸੈਂ ਤੇ ਉਦੋਂ ਕਿੰਨਾ ਸਮਾਂ ਪਾਠ ਕਰਦਾ ਸੀ ਨਿਤਨੇਮ ਕਿੰਨਾ ਕਰਦਾ ਸੀ ਭਜਨ ਕਿੰਨਾ ਕਰਦਾ ਸੀ ਰਹਿਰਾਸ ਪੜ੍ਹਦਾ ਸੀ ਕਿ ਨਹੀਂ ਸੀ ਪੜ੍ਹਦਾ ਇਹ ਤੇ ਵੇਖਿਆ ਜਾਣਾ ਆਪਣੇ ਧਰਮ ਵਿੱਚ ਜਿਸ ਧਰਮ ਚ ਪੈਦਾ ਹੋਇਆ ਸੈਂ ਉਸ ਧਰਮ ਦੇ ਅਸੂਲ ਮੰਨੇ ਜੀਵਨ ਬਣਾਇਆ ਇਹ ਵੇਖਿਆ ਜਾਏਗਾ ਪੜ੍ਹੋ ਜ਼ਰੂਰ ਪਰ ਗੁਰਮਤ ਦੀ ਵਿਦਿਆ ਵੀ ਜ਼ਰੂਰ ਪੜ੍ਹੋ ਸਾਧ ਸੰਗਤ ਬੜਾ ਆਕੜ ਵਾਲਾ ਹੈ ਹੰਕਾਰੀ ਪੰਡਿਤ ਇੱਕ ਪੰਡਿਤ ਬਹਿ ਗਿਆ ਬੇੜੀ ਵਿੱਚ ਉਹ ਮਲਾਹ ਨੂੰ ਪੁੱਛਦਾ ਹੈ ਮਲਾਹ ਉਹਨੂੰ ਪਾਰ ਲੱਗਾ ਕਰਨ ਦਰਿਆ ਚੱਪੂ ਮਾਰਦਾ ਜਿਹੜੇ ਬੰਦੇ ਵਿਦਿਆ ਜਿਨ੍ਹਾਂ ਨੇ ਪ੍ਰਾਪਤ ਕੀਤੀ ਹੋਵੇ ਨਾ ਜਿਨ੍ਹਾਂ ਨੂੰ ਅਸੀਂ ਪੰਡਿਤ ਕਹਿੰਦੇ ਹਾਂ ਪੰਡਿਤ ਦਾ ਅਰਥ ਹੈ ਵਿਦਵਾਨ ਪੜ੍ਹਿਆ ਲਿਖਿਆ ਜਿਹਨੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ ਜਿਵੇਂ ਆਪਾਂ ਕਹਿ ਦਿੰਦੇ ਫਲਾਣਾ ਬੜਾ ਗਿਆਨੀ ਹੈ ਬੜਾ ਵਿਦਵਾਨ ਹੈ ਉਹ ਪੰਡਿਤ ਵਿਦਵਾਨ ਜਿਹੜੇ ਵਿਦਵਾਨ ਹੁੰਦੇ ਨੇ ਉਹ ਚੁੱਪ ਕਰਕੇ ਨਹੀਂ ਬੈਠ ਸਕਦੇ ਹੁੰਦੇ ਅੰਦਰ ਉਹਨਾਂ ਦੇ ਗਿਆਨ ਹੈ ਜਿਹੜਾ ਉਹ ਉਛਾਲੇ ਮਾਰਦਾ ਜਿਹੜੇ ਜਿਨ੍ਹਾਂ ਨੂੰ ਗੱਲ ਕਰਨ ਦਾ ਢੰਗ ਹੋਵੇ ਜਿਨ੍ਹਾਂ ਦੇ ਅੰਦਰ ਅਨੁਭਵ ਪ੍ਰਕਾਸ਼ ਹੋਵੇ ਜਿਨ੍ਹਾਂ ਕੋਲ ਉਹ ਬੋਲਦੇ ਰਹਿਣਗੇ ਉਹ ਚੁੱਪ ਨਹੀਂ ਕਰ ਸਕਦੇ ਅੰਦਰ ਉਹ ਆਵਾਜ਼ ਬੋਲਦੇ ਰਹਿਣਗੇ ਕਿਉਂਕਿ ਉਹਨਾਂ ਦੇ ਅੰਦਰ ਉਛਾਲੇ ਉਹਨਾਂ ਨੂੰ ਕੋਈ ਮਿਲਣਾ ਚਾਹੀਦਾ ਸਰੋਤਾ ਕੋਈ ਲੱਭ ਜਾਏ ਸਹੀ ਬਸ ਫਿਰ ਉਹ ਚੁੱਪ ਨਹੀਂ ਬੈਠ ਸਕਦਾ ਤੇ ਉਹ ਪੰਡਿਤ ਬੈਠਾ ਬੇੜੀ ਚ ਸਾਹਮਣੇ ਉਹਦੇ ਮਲਾਹ ਮਲਾਹ ਵਿਚਾਰਾ ਗਰੀਬ ਚੱਪੂ ਮਾਰਨ ਵਾਲਾ ਅਨਪੜ੍ਹ ਬੰਦਾ ਉਹਨੂੰ ਪੁੱਛਦਾ ਹੈ ਪੰਡਿਤ ਤੂੰ ਸੰਸਕ੍ਰਿਤ ਪੜ੍ਹਿਆ ਉਹ ਨਾਲੇ ਚੱਪੂ ਮਾਰਦਾ ਅਸੀਂ ਜੀ ਗਰੀਬ ਲੋਕ ਅਸੀਂ ਸੰਸਕ੍ਰਿਤ ਕੀ ਪੜ੍ਹਨੀ ਹੈ ਸਾਨੂੰ ਨਹੀਂ ਪਤਾ ਸੰਸਕ੍ਰਿਤ ਕੀ ਹੁੰਦੀ ਤੇਰੀ ਤੇ ਫਿਰ 16 ਆਨਿਆਂ ਚੋਂ ਐਵੇਂ ਚਾਰ ਆਨੇ ਗਈ ਨਾ ਜ਼ਿੰਦਗੀ ਤੇਰੀ ਚਾਰ ਆਨੇ ਐਵੇਂ ਲੰਘਾਤੀ ਸੰਸਕ੍ਰਿਤ ਤੂੰ ਪੜ੍ਹਿਆ ਹੀ ਨਹੀਂ ਥੋੜੀ ਜਿਹੀ ਹੋਰ ਅੱਗੇ ਗਏ ਫਾਰਸੀ ਪੜ੍ਹਿਆ ਕਹਿੰਦਾ ਜੀ ਮੈਂ ਗਰੀਬ ਬੰਦਾ ਮਲਾਹ ਚਲਾਉਣ ਵਾਲਾ ਬੱਚੇ ਪਾਲਣ ਵਾਲਾ ਆਪਾਂ ਨੂੰ ਫਾਰਸੀ ਦਾ ਕੋਈ ਪਤਾ ਨਹੀਂ ਕਹਿੰਦੇ ਫਿਰ ਤੇ 8 ਆਨੇ ਐਵੇਂ ਹੀ ਗਈ ਤੇਰੀ 16 ਆਨਿਆਂ ਚੋਂ 8 ਆਨੇ ਐਵੇਂ ਹੀ ਗਈ ਥੋੜੀ ਹੋਰ ਗਏ ਅੱਗੇ ਪੰਡਿਤ ਕਹਿੰਦਾ ਜੇ ਪੜ੍ਹਨਾ ਚਾਹੁੰਦਾ ਤੇ ਮੈਂ ਪੜ੍ਹਾ ਦੇਣਾ ਤੈਨੂੰ ਮੈਂ ਗਿਆਨ ਕਰਾ ਦੇਣਾ ਫਾਰਸੀ ਤੈਨੂੰ ਪੜ੍ਹਾ ਦੇਣਾ ਸੰਸਕ੍ਰਿਤ ਪੜ੍ਹਾ ਦੇਣਾ ਉਹ ਪੰਡਿਤ ਉਹ ਮਲਾਹ ਆਖਣ ਲੱਗਾ ਜੀ ਤੁਸੀਂ ਕਿਹਾ 8 ਆਨੇ ਗਈ
ਹੁਣ ਪੰਡਿਤ ਜੀ ਬਾਕੀ ਦੀ ਵੀ ਲੰਘੀ ਜਾਏਗੀ ਰੁਲਦਿਆਂ ਖੁਲਦਿਆਂ ਦੀ ਹੁਣ ਕਿਹੜਾ ਪੜੇ ਕਹਿੰਦਾ ਫਿਰ ਤੇ 12 ਆਨੇ ਐਵੇਂ ਹੀ ਗਈ ਤੇਰੀ ਜ਼ਿੰਦਗੀ 16 ਆਨਿਆਂ ਦੀ ਪਹਿਲਾਂ ਕਹਿੰਦਾ 4 ਆਨੇ ਗਈ ਫਿਰ ਕਹਿੰਦਾ ਜੇ ਤੂੰ ਫਾਰਸੀ ਨਹੀਂ ਜਾਣਦਾ ਤੇ 8 ਆਨੇ ਗਈ ਜੇ ਅੱਗੇ ਨਹੀਂ ਪੜਨਾ ਤੇ 12 ਆਨੇ ਐਵੇਂ ਹੀ ਲੰਘਾ ਦਿੱਤੀ ਇਹਨੇ ਨੂੰ ਇੱਕਦਮ ਭਚਾਲ ਆ ਗਿਆ ਤੇ ਪਾਣੀ ਦਾ ਵਹਾ ਤੇਜ ਹੋ ਗਿਆ ਤੇ ਬੇੜੀ ਜਿਹੜੀ ਸੀ ਡਗਮਗਾਉਣ ਲੱਗ ਪਈ ਹੁਣ ਲੱਗੀ ਨਾ ਜਦੋਂ ਬੇੜੀ ਡੁੱਬਣ ਫਿਰ ਪੰਡਿਤ ਨੂੰ ਮਲਾਹ ਪੁੱਛਦਾ ਕਹਿੰਦੇ ਪੰਡਿਤ ਜੀ ਕਹਿੰਦੇ ਹਾਂਜੀ ਕਹਿੰਦੇ ਤੈਰਨਾ ਆਉਂਦਾ ਹੈ ਕਹਿੰਦੇ ਨਾ ਕਹਿੰਦਾ ਫਿਰ ਤੇਰੀ ਤੇ 16 ਆਨੇ ਗਈ ਮੈਂ ਲੰਘ ਜਾਗਾ ਤੈਰ ਕੇ ਤੂੰ ਗਿਆ ਤੈਰਨਾ ਨਹੀਂ ਨਾ ਆਇਆ ਇਹ ਹੁਣ ਕਿਹੜੇ ਗ੍ਰੰਥ ਚੋਂ ਪੜੋਗੇ ਤੁਸੀਂ ਵੀ ਤੈਰੀ ਦਾ ਕਿਵੇਂ ਆ ਲੱਭ ਵੀ ਲਓ ਲੱਭ ਲਓ ਕਿਸੇ ਤੈਰਨ ਵਾਲੇ ਨੂੰ ਲੈਕਚਰ ਲਓ ਪੂਰਾ ਪੂਰਾ ਲੈਸਨ ਲਓ ਉਹਨੂੰ ਕਹੋ ਵੀ ਦੱਸ ਅੱਛਾ ਵੀ ਏਦਾਂ ਹੱਥ ਮਾਰੀ ਏਦਾਂ ਪੈਰ ਮਾਰੀ ਏਦਾਂ ਸਰੀਰ ਦਾ ਬੈਲੈਂਸ ਰੱਖੀ ਇਸ ਤਰ੍ਹਾਂ ਏਦਾਂ ਹੱਥ ਤੈਰਨ ਬਾਰੇ ਗਿਆਨ ਲੈ ਲਓ ਨਹਿਰ ਚ ਛਾਲ ਨਾ ਮਾਰਿਓ ਭੁੱਲ ਕੇ ਜਿੰਨਾ ਮਰਜ਼ੀ ਤੂੰ ਸਾਲ ਪੜਦਾ ਰਹਿ ਤੈਰਨ ਬਾਰੇ ਤੂੰ ਇੱਕ ਸਾਲ ਪੜੋ 2 ਸਾਲ ਪੜੋ 10 ਸਾਲ ਪੜੋ ਤੈਰਨ ਦਾ ਤੈਰਨ ਦੇ ਵਾਸਤੇ ਸੁਣੀ ਜਾਓ ਲੈਕਚਰ ਤੈਰਨ ਵਾਲਿਆਂ ਤੋਂ ਪੁੱਛੋ ਪਰ ਭੁੱਲ ਕੇ ਵੀ ਨਹਿਰ ਚ ਛਾਲ ਨਾ ਮਾਰੀ ਮਰ ਜਾਏਗਾ ਡੂੰਘੇ ਪਾਣੀ ਚ ਨਾ ਛਾਲ ਮਾਰੀ ਤੈਰਨਾ ਆਉਂਦਾ ਹੀ ਉਦੋਂ ਆ ਜਦੋਂ ਪਾਣੀ ਚ ਵੜ ਕੇ ਸਿੱਖੀਏ ਫਿਰ ਪਤਾ ਲੱਗਦਾ ਵੀ ਤੈਰੀ ਦਾ ਕਿੱਦਾਂ ਇੱਕਦਮ ਛਾਲ ਮਾਰ ਕੇ ਨਹੀਂ ਅਸਲ ਗੱਲ ਇਹ ਆ ਜਿੰਨੇ ਮਰਜ਼ੀ ਗ੍ਰੰਥ ਪੜ੍ਹੀ ਜਾਓ ਜਿੰਨਾ ਮਰਜ਼ੀ ਸੁਣੀ ਜਾਓ ਜਿੰਨਾ ਚਿਰ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਆਪਣੀ ਸੁਰਤ ਰੂਪੀ ਨਦੀ ਚ ਚੁੱਭਾ ਨਹੀਂ ਨਾ ਮਾਰਦਾ ਉਹਨਾਂ ਚਿਰ ਉਡਾਰੀ ਮਾਰਨੀ ਆਉਣੀਓ ਹੀ ਨਹੀਂ ਆਖੋ ਸਤਨਾਮ ਉਹਨਾਂ ਚਿਰ ਪ੍ਰਾਪਤੀ ਹੋ ਹੀ ਨਹੀਂ ਸਕਦੀ ਇਹ ਤੇ ਉਹ ਗੱਲ ਆ ਵੀ ਤੈਰਨ ਵਾਲਾ ਲੈਕਚਰ ਲੈ ਰਿਹਾ ਕਦੇ ਛਾਲ ਪਾਣੀ ਚ ਮਾਰੀ ਹੋਈ ਨਹੀਂ ਨਦੀ ਚ ਉਤਰੇਗਾ ਤੇ ਪਤਾ ਲੱਗੇਗਾ ਪਾਣੀ ਚ ਉਤਰ ਆਪਣੀ ਸੁਰਤ ਵਿੱਚ ਉਤਰ ਤੇ ਸਹੀ ਜਰਾ ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਇਹਨੂੰ ਜੋੜ ਤੇ ਸਹੀ ਫਿਰ ਪਤਾ ਲੱਗੇਗਾ ਕਿ ਕਿਵੇਂ ਗਾਂ ਜਾਈਦਾ ਕੱਲਾ ਸੁਣ ਕੇ ਤੇ ਕਿਰਪਾ ਨਹੀਂ ਹੋਣੀ ਕੱਲਾ ਬੋਲ ਕੇ ਨਹੀਂ ਇਹ ਤੇ ਬੈਠਣਾ ਪੈਂਦਾ ਹੈ ਤੇ ਉਸ ਵੇਲੇ ਆਖਿਆ ਕਹਿੰਦੇ ਪੰਡਿਤ ਜੀ ਤੇਰੀ ਤੇ ਗਈ 16 ਨੇ ਤੂੰ ਤੈਰਨਾ ਨਹੀਂ ਸਿੱਖਿਆ ਕੀ ਕਰੋਗੇ ਉਹਦੇ ਗ੍ਰੰਥ ਪੜਿਆ ਨੂੰ ਜਿਹੜਾ ਬੰਦਾ ਭਵਸਾਗਰ ਸੰਸਾਰ ਨੂੰ ਤੈਰਨਾ ਨਹੀਂ ਸਿੱਖਿਆ ਜਿਹੜਾ ਕਦੇ ਕਾਮ ਚ ਡਿੱਗ ਪੈਂਦਾ ਹੈ ਕਦੇ ਕ੍ਰੋਧ ਦੇ ਵਿੱਚ ਡੁਬਕੀਆਂ ਲਾਉਣ ਲੱਗ ਪੈਂਦਾ ਹੈ ਕਦੇ ਕ੍ਰੋਧ ਆ ਕੇ ਉਹਨੂੰ ਘੇਰਾ ਪਾ ਲੈਂਦਾ ਹੈ ਕਦੇ ਮੋਹ ਦੇ ਚਿੱਕੜ ਚ ਫਸ ਜਾਂਦਾ ਹੈ ਕਦੇ ਲੋਭ ਦੀ ਦਲਦਲ ਚ ਫਸ ਜਾਂਦਾ ਹੈ ਕਦੇ ਹੰਕਾਰ ਚ ਪੇੜੇ ਲਾਉਂਦਾ ਆ ਕੇ ਫਿਰ ਫਾਇਦਾ ਕੀ ਹੈ ਜੇ ਉਹ ਪੜ੍ਹਾਈਆਂ ਕੀਤੀਆਂ ਦਾ ਕੀ ਫਾਇਦਾ ਜੇ ਕਦੇ ਕਿਸੇ ਦੇ ਵੱਸ ਪੈ ਗਏ ਕਦੇ ਸਾਨੂੰ ਕਾਮ ਕੰਨ ਤੋਂ ਫੜ ਕੇ ਲੈ ਜਾਂਦਾ ਕਦੇ ਕ੍ਰੋਧ ਕੰਨ ਤੋਂ ਫੜ ਕੇ ਲੈ ਜਾਂਦਾ ਹੈ ਅਸੀਂ ਤੇ ਕਿਸੇ ਨਾ ਕਿਸੇ ਦੇ ਵੱਸ ਪਏ ਹੀ ਰਹਿੰਦੇ ਹਾਂ ਕਦੇ ਗੁੱਸਾ ਚੜ ਜਾਂਦਾ ਸਾਨੂੰ ਕਦੇ ਲੋਭੀ ਬਣ ਜਾਂਦੇ ਹਾਂ ਲਾਲਚੀ ਬਣ ਜਾਂਦੇ ਕਦੇ ਹੰਕਾਰ ਸਿਰ ਚੜ ਕੇ ਬੋਲਣ ਲੱਗ ਪੈਂਦਾ ਹੈ ਸਾਨੂੰ ਤੇ ਇਹਨਾਂ ਪੰਜਾਂ ਚੋਂ ਕੋਈ ਨਾ ਕੋਈ ਘੇਰੀ ਰੱਖਦਾ ਇਹਨਾਂ ਤੋਂ ਤੇ ਬਚਿਆ ਹੀ ਨਹੀਂ ਜਾਂਦਾ ਤੇ ਸਾਧ ਸੰਗਤ ਫਿਰ ਪੜ੍ਹਾਈਆਂ ਪੜ੍ਹਨ ਦਾ ਕੀ ਫਾਇਦਾ ਹੈ ਢਹਿ ਪੈਣਾ ਚਾਹੀਦਾ ਮਹਾਰਾਜ ਮਿਹਰ ਕਰੋ ਕਿਰਪਾ ਕਰੋ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭਿੰਗਮ ਸਾਧੇ ਪੰਚ ਜਨਾ ਸਿਓ ਸੰਗ ਨਾ ਛੁਟਕਿਓ ਇਹਨਾਂ ਪੰਜਾਂ ਤੋਂ ਇਹਨਾਂ ਤੋਂ ਖਹਿੜਾ ਨਹੀਂ ਛੁੱਟਿਆ ਪੜ੍ਹ ਤੇ ਬੜਾ ਕੁਝ ਲਿਆ ਮੈਂ ਪੰਚ ਜਨਾ ਸਿਓ ਸੰਗ ਨਾ ਛੁਟਕਿਓ ਅਦਕ ਅਹੰ ਬੁੱਧ ਬਾਧੇ ਅੱਗੇ ਨਾਲੋਂ ਵੀ ਜ਼ਿਆਦਾ ਹੰਕਾਰੀ ਹੋ ਗਿਆ ਮੈਂ ਤੇ ਅੱਗੇ ਤੇ ਮੈਨੂੰ ਇਹ ਸੀ ਕਿ ਮੈਂ ਬੜਾ ਵੱਡਾ ਅੱਗੇ ਤੇ ਮੈਨੂੰ ਇਹ ਸੀ ਕਿ ਮੈਂ ਕੁਛ ਨਹੀਂ ਕੀਤਾ ਜਪ ਤਪ ਸਿਮਰਨ ਨਹੀਂ ਪਰ ਹੁਣ ਅੱਗੇ ਨਾਲੋਂ ਜ਼ਿਆਦਾ ਹੰਕਾਰੀ ਹੋ ਗਿਆ ਅੱਗੇ ਤੇ ਇਹ ਸੀ ਕਿ ਮੈਂ ਬੜਾ ਵੱਡਾ ਮੇਰੇ ਸਰੀਰ ਚ ਬੜਾ ਬਲ ਹੈ ਮੇਰਾ ਸਰੀਰ ਸੋਹਣਾ ਬੜਾ ਇਹ ਮਾਨ ਸੀ ਪਰ ਹੁਣ ਮੈਨੂੰ ਮਾਨ ਹੋ ਗਿਆ ਮੇਰੇ ਵਰਗਾ ਵਿਦਵਾਨ ਕੋਈ ਨਹੀਂ ਮੈਂ ਤੇ ਅੱਗੇ ਨਾਲੋਂ ਜ਼ਿਆਦਾ ਹੰਕਾਰੀ ਹੋ ਗਿਆ ਅੱਗੇ ਨਾਲੋਂ ਵੀ ਕੰਮ ਵਿਗੜ ਗਿਆ ਅਦਕ ਅਹੰ ਬੁੱਧ ਵਾਧੇ ਮਹਾਰਾਜ ਬੜੇ ਪਿਆਰ ਨਾਲ ਕਹਿੰਦੇ ਨੇ ਪਿਆਰੇ ਇਨ ਬਿਧ ਮਿਲਣ ਨਾ ਜਾਏ ਇਹਨਾਂ ਵਿਧੀਆਂ ਨਾਲ ਮਿਲਿਆ ਨਹੀਂ ਜਾਏਗਾ ਜਿਹੜੇ ਕੰਮ ਤੂੰ ਕਰਦਾ ਫਿਰਨਾ ਹੈ ਗ੍ਰੰਥ ਪੜ੍ਹੋ ਆਪਣੇ ਆਪ ਨੂੰ ਵੀ ਪੜ੍ਹੋ ਜੇ ਇਕੱਲੇ ਗ੍ਰੰਥ ਪੜ੍ਹੇ ਤੇ ਫਿਰ ਨਹੀਂ ਗੱਲ ਬਣਨੀ ਇਹ ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ ਬੜੇ ਕੰਮ ਕਰ ਕਰਕੇ ਵੇਖਿਆ ਇਹਨਾਂ ਤਰੀਕਿਆਂ ਨਾਲ ਨਹੀਂ ਬਸ ਸਵਾਮੀ ਦੇ ਚਰਨਾਂ ਚ ਢਹਿ ਕੇ ਬੇਨਤੀ ਕਰ ਹਾਰ ਪਰਿਓ ਸਵਾਮੀ ਕੈ ਦੁਆਰੇ ਦੀਜੈ ਬੁੱਧ ਬਵੇਕਾ ਬਸ ਢਹਿ ਕੇ ਬੇਨਤੀ ਕਰ ਸਤਿਗੁਰੂ ਤੁਹਾਡੀ ਕਿਰਪਾ ਨਾਲ ਹੀ ਗੱਲ ਬਣਨੀ
नहीं ते इना पंजा तो बचना बहुत बहुत कठिन है, बड़ा औखा है। पंच बिखादी एक गरीबा रखो रखन हारे। मैं तुहानू अगे भी अर्ज की महापुरख बाबा जरनैल सिंह साहब जी खालसा पिंडरां वाले उन्हां दीआं टेपां च अजे भी रिकॉर्ड है, आ धारना पढ़दे हुंदे सी ए पंगती दा अर्थ करके। पंच बिखादी एक गरीबा रखो रखन हारे। पंज चोर ने ते मन रूपी पंछी कल्ला है, शिकारी मगर लगे ने पंज, ते हे मालका तू बचा इन्हां तो तू बचा सकना है। ए पंछी कल्ला है मन रूपी पंछी, ए दो मगर शिकारी बहुत है। ए पंछी कल्ला है, ए दो मगर शिकारी बहुत है। पंछी कल्ला ए दे मगर शिकारी, ए पंछी कल्ला ए दे मगर शिकारी बोते ने। आसरा ही तुहाडा, होर सहारा ही कोई नहीं। आसरा मेहर करो।